अस्सलाम वालेकुम दोस्तों, उम्मीद करता खैर नाल उसी ਜਿਹੜੀ ਪੰਪ ਦੀ ਵੀਡੀਓ ਆ ਟੂ ਸੀ ਦਾ ਇੰਜਨ ਟੂ ਸੀ ਦਾ ਇੰਜਨ ਜਿਹਦੀ ਵੀਡੀਓ ਪਹਿਲੇ ਅਪਲੋਡ ਕੀਤੀ ਹੋਈ ਆ ਪਾਰਟ 1 ਤੇ ਪਾਰਟ 2 ਮੁਕੰਮਲ ਉਹਦੀ ਵੀਡੀਓ ਸੀ, ਯਾਨੀ ਕਿ ਸਟਾਰਟਿੰਗ ਨਹੀਂ ਸੀ ਹੋ ਰਿਹਾ, ਕਿਉਂ ਨਹੀਂ ਸਟਾਰਟ ਹੋ ਰਿਹਾ, ਫਿਰ ਮਸਲਾ ਪੰਪ ਨੂੰ ਦੌਰਾਨ ਨਿਕਲਿਆ ਤੇ ਇਹਦੀ ਵੀਡੀਓ ਇਸ ਲਈ ਅਟੈਚ ਕੀਤੀ ਨਾਲ ਤਾਂ ਕਿ ਨਾ ਤੁਹਾਨੂੰ ਵੀਡੀਓ ਮੁਕੰਮਲ ਜਾਣਕਾਰੀ ਮਿਲੇ ਕਿ ਕਿਸ ਤਰ੍ਹਾਂ ਵੀਡੀਓ ਕੀ ਸਟੈਪ ਹੁੰਦਾ, ਕੀ ਕਹਿ ਲਓ ਕਿ ਪਾਪੜ ਬੇਲਣੇ ਪੈਂਦੇ ਆ। ਇਸ ਲਈ ਵੀਡੀਓ ਮੁਕੰਮਲ ਨਾਲ ਲਾਈ ਆ ਤੇ ਵੀਡੀਓ ਐਂਡ ਤੱਕ ਦੇਖਿਓ ਤਾਂ ਕਿ ਪੰਪ ਖੋਲ੍ਹਦਾ ਮਿਲਦਾ ਕਿਸ ਤਰ੍ਹਾਂ ਕੀ ਪ੍ਰੋਸੀਜਰ ਆ ਤੇ ਇਹਦੇ ਨਾਲ ਜਿਹੜਾ ਤੁਸੀਂ ਉਹ ਵੇਖ ਹੀ ਸਕਦੇ ਹੋ, ਕਿਉਂ ਬਾਰ-ਬਾਰ ਜਿੰਨਾ ਮੁਕੰਮਲ ਡਿਟੇਲ ਨਾਲ ਵੀਡੀਓ ਬਣਾਈ ਇਹਦੀ। ਇਹ ਵੀਡੀਓ ਮੁਕੰਮਲ ਵੇਖੋ। ਇਸ ਤਰ੍ਹਾਂ ਦੀ ਵੀਡੀਓ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਜ਼ਮੀ ਇਸ ਤਰ੍ਹਾਂ ਦੀ ਵੀਡੀਓ ਅਪਲੋਡ ਕਰਦੇ ਰਹਾਂਗੇ ਰਿਪੇਅਰਿੰਗ ਦੇ ਮੁਤਲਕ ਅਤੇ ਮਜ਼ੀਦ ਕੋਸ਼ਿਸ਼ ਕਰਾਂਗੇ ਬਿਹਤਰ ਤੋਂ ਬਿਹਤਰ ਜਿਹੜੀ ਇਨਫੋਰਮੇਸ਼ਨ ਦਈਏ। ਅਤੇ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਸਾਰੀ ਫੁੱਲ ਐਂਡ ਤੱਕ ਦੇਖਿਓ। ਗੱਡੀ ਆ ਜਾਣਾ ਸਮਾਨ ਲੈ ਕੇ ਆਣਾ। ਫਿਲਟਰ ਕਿਹੜਾ ਆ? ਹਾਲਾਂਕਿ ਫਿਲਟਰ ਨਵਾਂ ਹੁਣ ਹੋਇਆ ਨਹੀਂ ਸੀ। ਲੰਜਰਾਂ ਦੀ ਕੀ ਕੰਡੀਸ਼ਨ ਆ? ਤੁਹਾਨੂੰ ਇਹ ਲੱਗਦਾ ਕਿ ਬਾਹਰ ਨੋਜ਼ਲ ਜਿਹਾ ਦਿੰਦਾ ਸੀਗਾ ਇਹ ਜਦੋਂ ਲਾਇਆ, ਜਦੋਂ ਪ੍ਰੈਸ਼ਰ ਚਾਹੀਦਾ ਸੀ ਨਾ ਉਦੋਂ ਨਹੀਂ ਵਰਕਿੰਗ ਕਰਦਾ। ਆ ਦੇਖੋ ਨਾ ਤਕਰੀਬਨ ਜਾਮ ਹੋਇਆ ਠੀਕ ਹੋ ਗਿਆ। ਜਿੰਨਾ ਤੁਹਾਡਾ ਕੱਲਾ ਚੱਲ ਗਿਆ ਨਾ ਇਹਦੇ ਵਿੱਚ ਇਹ ਤੁਸੀਂ ਖੋਲਿਆ ਨਾ ਸਮਝਦੇ ਸੀ ਤੁਸੀਂ ਇਹਦੇ ਭੈਣ ਨੂੰ ਠੀਕ ਹੋ ਜਣੀ ਸੀ। ਆ ਸ਼ਾਇਦ ਤੇ ਮੁੰਡਾ ਬਣਿਆ ਸੀ ਇਹਨੂੰ ਚੈੱਕ ਨਹੀਂ ਕਿ ਆਨ ਨਹੀਂ ਆਨ ਜਾਂ ਨਿਆਣਾ ਧਾਰ ਨਹੀਂ ਮਾਰਦਾ, ਜਦੋਂ ਧਾਰ ਵੱਜਦੀ ਸੀ। ਨਹੀਂ ਤੇਲ ਮਾਰ ਕੇ ਕਿੱਥੇ ਕੀ
ਉਹ ਵੀ ਦੇਖਿਆ ਉਹ ਤਾਂ ਉਹ ਵਧੀਆ ਉਹ ਤੇ ਬੰਦ ਕਰਤਾ ਮੇਰੇ ਕੋਲ ਜੰਗਲਾ ਲਾਇਆ ਉਹਦੇ ਅੱਲੇ ਜੰਗਲਾ ਲਾਇਆ ਜੰਗਲਾ ਜਿੰਨੀ ਨਹੀਂ ਬੇਸੀ ਨਾ ਉਹਦੀ ਉਹਨਾਂ ਨਾਲ ਜੰਗਲਾ ਲਾਇਆ ਸਾਰਾ ਹੀ ਚੜ੍ਹਦੀ ਬਹੁਤ ਸ਼ਾਨ ਇਹਦਾ ਇਹਦਾ ਹੁੰਦੇ ਉਹ ਆਂਡਾ ਜੀ ਇੱਦਾਂ ਵਰ ਕੀ ਕਹਿੰਦੇ ਨੇ ਇੱਧਰ ਆਉਂਦਾ ਹੈ ਓਕੇ ਓਕੇ ਤੇ ਹਿੱਲਦਾ ਹੀ ਨਹੀਂ ਸਾਡੇ ਬਣਾਉਂਦੇ ਆ ਸੇ ਐਮ ਸਾਡਾ ਬਣ ਗਿਆ 14 ਇੱਕ ਜੀ ਅੱਛਾ 20 ਦਾ ਜੋ ਥੋੜਾ ਨਾ ਆਏ ਤਾਂ नहीं पता ही नहीं क्या था मैं 2 महीने पहले कराया 4 महीने पहले कराया है हमारे दमा जी नहीं है बंद वाला ਇਹਨਾਂ ਦੀ ਕਥਾਈ ਜਾਂ ਸਿੰਗੀ ਪਾਸੇ 2 ਢੇਲੀਆਂ ਬਣੇ ਫਿਰਦੀਆਂ